बिस्मिल्लाहिर्रहमानिर्रहीम। अस्सलाम वालेकुम नाज़रीन नाज़रीन, सोना पंजाब प्रोग्राम में मैं तुहाडी मेज़बान डॉक्टर मुकद्दस मलिक तुहाडे सामने हाजिर हाँ। अज असीं मौजूद हाँ डिस्ट्रिक्ट सियालकोट की तहसील पसरूर के गाँव कोठली बाजवा च, और नाज़रीन तुहाडी मुलाकात एक ऐसी शख्सियत नाल करवाने जिन्हां ने अपनी जिंदगी बहुत मेहनत एफर्ट करने तो बाद अपनी जिंदगी एक ऐसा मकाम हासिल किया, अपने बच्चों को एक ब्राइट फ्यूचर दिता और नाल ही ओवरसीज़ हो के पाकिस्तान दे एलिमेंट्स और तमाम जिन्या भी प्रॉब्लम्स जो उन्होंने देखिया और अपने गाँव एक ऐसा समाजी रोल भी अदा किया और सियासत एन ए 74 चूंकि हल्का बनता है और चौधरी गुलाम अब्बास को सपोर्ट किया, उन्होंने जलसा किया 2018 उन्होंने वोट कलैक्ट करके दते, पाकिस्तान तरीके इंसाफ का प्लेटफॉर्म यूज़ किया पहली दफ़ा जिंदगी। मेरी मुराद मुहम्मद अशरफ बाजवा साहब ने जिन्हों का तलक पाकिस्तान तहरीक इंसाफ नाल ने, एक वर्कर ने पाकिस्तान तहरीक इंसाफ के गुलाम अब्बास के नाल उन्होंने संघ दड़ा है। नाज़रीन उहदे बारे च इन्हां नाल गल करने और नाल ही पुछने कि जिंदगी के नशेबो फराज वेखन तो बाद अपनी कामयाबी किस तरह उन्होंने समेटी। अस्सलाम वालेकुम जी, की हाल है? वालेकुम सलाम मैडम, की हाल है? ठीक ठाक खैरियत बिल्कुल। कि पाकिस्तान तहरीक इंसाफ का तुम प्लेटफॉर्म चूज किया, किस तरह तुम्हें ख्याल आया कि तुम सियासत का हिस्सा बनो? मैडम मैं बाहर सा तो यह जी मजबूरियां बन गई महंगाई दी इरी वजह के नाल असी इन्होंने सपोर्ट इन्होंने किया तहसीन साहब न कि आने वाला वक्त बेचे होने तो खुद अच्छा होगा, इस वजह ने असी इन्होंने ज्वाइन किया पाकिस्तान तहसीन साहब ने। बिल्कुल सही चौधरी साहब, जिंदगी चूंकि तुहाडे वाले दे ग्रामी मोहम्मद शरीफ साहब जड़े ने मुमताज़ काश्तकार सन और उन्होंने तलक जमींदारी नाल सी, किस तरह अपनी जिंदगी तुसी स्ट्रगल करके कामयाबियां समेटियां और ओवरसीज होके कैसा टाइम तुसी किस तरह मेहनत की थी और किस तरह बाहर गए? असी मैडम चार भाई हाँ जी जी, असी इत्थे बड़ी मेहनत की थी, लोगों ने दिहाड़ियां भी कीतियां ने, असी दिहाड़ी करके भी ते सारे पेट पाल के भी आस्ता आस्ता वक्त ने हाल साडा उस बढ़ती गई है नाल, हाँ फिर मझां लईयां ने, फिर मझां तो मरा दुश शुद्ध वेच के नाल भाई बाहर घले ने, बेटे बाहर घले ने, तो बड़ी मेहनत के नाल असी इत्थे करके आए हाँ। माशाल्लाह साडे दो होटल भी ने तो शुक्र अलहमदुलिल्लाह इस वक्त बिल्कुल सही सोना गुजारा पे। बिल्कुल सही, तुसी ओवरसीज हो और जिस टाइम बाहर रहे हो और पहले भी टर्नओवर रहे हो जो मुस्लिम लीग नून दी या पीपल्स पार्टी दी हुकूमत रही है, हूँ जो पाकिस्तान तहरीक इंसाफ दी हुकूमत सी सबका, तो तुसी बाहर जो सो तो अपने मुल्क दी पहले नाल इज्जत च तुहानू इजाफा महसूस होया? जी बहुत इजाफा महसूस होया, बड़ा अच्छा काम चलता सी बेहतरीन, ए हुण आण के इत्थे आण के पे तहरीक इंसाफ तो फिर तंग सन, तो मतलब मैं महंगाई की वजह बहुत तंग सन, इस वजह ना लोग परेशान आए हैं, तो हूँ अगो यह मसला इन्हों का नाल बन गया वे मतलब पीटीएम का, तो हूँ उरे ना भी ज्यादा बन गया वे, हूँ असी सब लोग बहुत परेशान कि जिदों लिया इन तू ही पहला भी परेशान थे, इन्होंने आने ज्यादा परेशान परेशान। गुलाम अब्बास साहब की तुम कंपेन की है, उन्होंने जलसा किया है, बेशक वो विन नहीं कर सके लेकिन फिर भी उन्होंने क्या पाकिस्तान तहरीक इंसाफ को वोट करके सपोर्ट करके तुम महसूस होंगे कि तुम एक अच्छा प्लेटफॉर्म यूज़ किया? मैडम असी इस तरह ही रहे हैं जिस तरह के पहला सा, उस तरह ही यही रहे इन्होंने तीन चौं साल, सानू एक मासा भी नहीं उन्हें सपोर्ट किया, असा बड़ी सपोर्ट की है कि चलो इन्हें नहीं हूँ सानू सपोर्ट किया कोई। इमरान खान साहब ने तुसी पसंद करते हो या तोड़ा संग दड़ा गुलाम अब्बास साहब डाले? नहीं साड़ा एक गुलाम अब्बास साहब ना थोड़ा मतलब इमरान खान साहब नो तुसी नजरियाती वर्कर नहीं तो फिर उन्हें दे नाल ही है तो जिस असी ज्यादा साड़ी है गुलाम अब्बास दे नाल थोड़ा के असी सिंध करते हैं साढ़े चलो हल्के पहला भी इन्हें काम किए पहले जो वजीर रहे तो हूँ भी तो लेकिन हूँ कामयाब नहीं हो सके। बिल्कुल सही, लेकिन काम को नहीं होया हूँ इन्हें साढ़े तीन साल साढ़े काम को नहीं होया। जो चौधरी गुलाम अब्बास साहब मिनिस्टर रहे ने और मिनिस्टरशिप के दौरान उन्होंने तोड़े गाँव च कोई तरक्याती काम किए? जी जी साढ़े यह रस्ता बड़ा खराब से, इन्हें साढ़े पुल बनाए तो कुछ बिजली के काम सन साढ़े उन्हें बड़े किए उदू उन्हें काम है रस्तों के भी किए सन जो पहला सन इन्हें इतने तीन साल चलो कामयाब भी नहीं हुए तो लेकिन काम भी कोई नहीं हो। बिल्कुल सही चौधरी साहब, जिस तरह इलाके समाजी रोल इंसान का होंदा वे गो के तुसी बड़ी एफर्ट तो बाद एक मकाम हासिल किया, अपने आप नूं तुसी कामयाब बनाया, एफर्ट की मेहनत की सख्त खटन मेहनत की है, बार भी वक्त देखिया वे तुहाडा अपने गाँव के बारे को प्लान है वे कि तुसी आने वाला पाक का दित्या तुहाडे कोल सब कुछ है, तुसी अपने गाँव कोई बेहतरी अपनी मदद आप दे तहत लियाना चाहते हो? असी लियाना चाहते हैं, असी इंशाल्लाह अल्लाह पाक खैर रखिए, ईद नंग दी असी कोशिश करने कि साढ़े कवर की चार दुवारी होने वाली है,
ਅਸੀਂ ਇੱਕ ਉਹ ਕਰ ਰਹੇ ਹਾਂ, ਦੂਜੇ ਨੰਬਰ 'ਤੇ ਅਸੀਂ ਜਨਾਜ਼ਗਾਹ ਵਾਲੀ ਜਗ੍ਹਾ ਅਸੀਂ ਲੈਂਦੇ ਹਾਂ ਵੀ ਮੈਂ ਮੇਰਾ ਤਕਰੀਬਨ ਸੌਦਾ ਨੇੜੇ ਲੱਗ ਗਿਆ ਵੇ, ਮੈਂ ਸਿਰਫ ਉਹਨਾਂ ਨੂੰ ਆਇਆ, ਹੁਣ ਸਾਡੇ ਸ਼ਾਦੀਆਂ ਨੇ, ਸ਼ਾਦੀਆਂ ਤੋਂ ਬਾਅਦ ਉਹਨਾਂ ਨੂੰ ਮੈਂ ਪੈਸੇ ਦੇ ਕੇ ਦੋ ਨਾਲ ਮੈਂ ਜਗ੍ਹਾ ਲੈ ਕੇ ਵੀ ਇਹ ਜਨਾਜ਼ਗਾਹ ਵਾਸਤੇ ਦੇਣ ਲੱਗਾ ਅਤੇ ਅਸੀਂ ਕਵਰ ਦੀ ਚਾਰ ਦੁਆਰੀ ਵਾਸਤੇ ਵੀ ਮੇਰਾ ਇਹ ਪਲਾਨ ਹੈ, ਮੈਂ ਇਸ 2 ਮਹੀਨਿਆਂ ਦੇ ਵਿੱਚ ਬਾਰਿਸ਼ਾਂ ਤੋਂ ਪਹਿਲਾਂ ਕੋਸ਼ਿਸ਼ ਕਰਨੀ, ਇਨਸ਼ਾਅੱਲਾ ਕਿ ਮੇਰਾ ਹੋ ਜਾਵੇ। ਬਿਲਕੁਲ ਸਹੀ ਜੋ ਸਾਹਿਬ, ਜਿਸ ਤਰ੍ਹਾਂ ਸਮਾਜਿਕ 'ਤੇ ਤੁਸੀਂ ਗੱਲ ਕਰ ਰਹੇ ਹੋ, ਕਿਆ ਤੁਹਾਨੂੰ ਜ਼ਿੰਦਗੀ 'ਚ ਕੋਈ ਐਸਾ ਅਮਲ ਜਿਹੜਾ ਤੁਹਾਨੂੰ ਬੜਾ ਆਪਣੇ ਆਪ 'ਤੇ ਫਖਰ ਮਹਿਸੂਸ ਹੁੰਦਾ ਹੈ ਕਿ ਮੈਂ ਇਹ ਕੰਮ ਕੀਤਾ ਅਤੇ ਮੈਨੂੰ ਬੜਾ ਅੱਛਾ ਲੱਗਦਾ, ਕੋਈ ਐਸਾ ਨੇਕੀ ਦਾ ਅਮਲ ਆਵਾਮ ਨਾਲ ਸ਼ੇਅਰ ਕਰੋ? ਮੇਰਾ ਮੈਡਮ ਦਿਲ ਕਰਦਾ ਕਿ ਮੈਂ ਤਾਂ ਪਿੰਡ ਦੀ ਇੱਕ ਦੋ ਬੱਚੀ, ਉਹ ਵੀ ਅਸੀਂ ਸ਼ਾਦੀ ਕੀਤੀ ਹੈ, ਅਤੇ ਮੇਰਾ ਤਾਂ ਇਸ ਤਰ੍ਹਾਂ ਦਿਲ ਕਰਦਾ ਕਿ ਮੇਰੇ ਕੋਲ ਜਿੰਨਾ ਹੋ ਜਾਵੇ ਕਿ ਮੈਂ ਫਲਾਈ ਕੰਮ ਵੀ ਅਤੇ ਆਪਣੇ ਜਿਹੜੇ ਆ ਮਸਜਿਦ ਦਾ ਕੰਮ ਹੁੰਦਾ ਵੇ, ਕਬਰਸਤਾਨ ਦਾ ਕੰਮ ਹੁੰਦਾ, ਉਂਝ ਵੀ ਛੋਟਾ ਮੋਟਾ ਜਿਹੜਾ ਕੰਮ ਹੁੰਦਾ ਆ, ਅਸੀਂ ਸਾਡਾ ਦਿਲ ਕਰਦਾ ਕਿ ਅਸੀਂ ਕਰੀਏ ਟਾਈਮ ਦੇ ਜਿੰਨਾ ਕੁ ਸਾਡੇ ਕੋਲ ਹੋ ਸਕੇ। ਮਾਸ਼ਾਅੱਲਾ, ਬੜਾ ਕੀਤਾ ਜੀ ਉਹਨਾਂ 'ਤੇ। ਇਹ ਹੁਣ ਵੀ ਅਸੀਂ ਇਨਸ਼ਾਅੱਲਾ 2-2.5 ਮਹੀਨੇ ਦੇ ਵਿੱਚ ਕੰਮ ਅਸੀਂ ਕਰ ਛੱਡਣਾ ਵੇ, ਜਨਾਜ਼ਗਾਹ ਵੀ ਅਤੇ ਮਸਜਿਦ ਆ ਕਬਰਸਤਾਨ ਦਾ ਵੀ। ਬਿਲਕੁਲ ਸਹੀ। ਅੱਛਾ ਸਰ, ਖਾਨਦਾਨ 'ਚ ਬਾਈਆਂ 'ਚ ਸਭ ਤੋਂ ਜ਼ਿਆਦਾ ਸਪੋਰਟ ਤੁਹਾਨੂੰ ਬੱਚਿਆਂ ਦੀ ਹੈ ਜਾਂ ਬਾਈਆਂ ਦੀ ਹੈ? ਮੈਨੂੰ ਬਾਈਆਂ ਦੀ ਜ਼ਿਆਦਾ, ਬੱਚੇ ਵੀ ਨਾਲ ਹੀ ਨੇ, ਅਸੀਂ ਇਕੱਠੇ ਹੀ ਹਾਂ, ਅਸੀਂ ਕੋਈ ਇੱਕ ਮਾਸਾ ਸਾਨੂੰ ਨਹੀਂ, ਲੇਕਿਨ ਭਾਈ ਭਾਈ ਨੇ, ਬੇਟੇ ਵੀ ਨੇ, ਲੇਕਿਨ ਬਾਈਆਂ ਦੀ ਪਹਿਲਾਂ ਸਪੋਰਟ ਜ਼ਿਆਦਾ ਰਹੀ ਹੈ, ਅਸੀਂ ਬਾਈ ਨਾਲ ਸਾਡਾ ਸਾਰਾ ਬੜਾ ਪਿਆਰ ਹੈ, ਅਸੀਂ ਇਸ ਤਰ੍ਹਾਂ ਅਜੇ ਵੀ ਸਾਨੂੰ ਕੋਈ ਮੇਰੇ ਬੱਚੇ ਕੁਛ ਵਿਆਹ ਨਾਲੇ ਹੋ ਗਏ ਨੇ ਤਾਂ ਅਸੀਂ ਇਸੇ ਤਰ੍ਹਾਂ ਹੀ ਹਾਂ, ਜੇਕਰ ਬਿਲਕੁਲ ਛੋਟੇ ਜਿਸ ਤਰ੍ਹਾਂ ਹੁੰਦੇ ਉਸੇ ਤਰ੍ਹਾਂ ਹੀ ਅਸੀਂ, ਲੇਕਿਨ ਮੇਰੇ ਭਾਈਆਂ ਮੈਨੂੰ ਬਹੁਤ ਹੀ ਸਪੋਰਟ ਕੀਤੀ। ਬਿਲਕੁਲ ਸਹੀ। ਜੋ ਸਭ, ਤੁਹਾਡਾ ਦਰਦੇ ਦਿਲ ਦੇਖ ਕੇ ਹੀ ਆ, ਤੁਹਾਨੂੰ ਜਿਸ ਤਰ੍ਹਾਂ ਆਪਣੇ ਇਲਾਕੇ ਦੀ ਸੋਚ ਹੈ ਇਹਨੂੰ ਦੇਖਦੇ ਹੋਏ ਆ, ਇਲਾਕਾ ਵਾਈਜ਼ ਲੋਕਾਂ ਦੀ ਬੜੀ ਖਾਹਿਸ਼ ਹੈ ਕਿ ਤੁਸੀਂ ਚੇਅਰਮੈਨ ਦਾ ਇਲੈਕਸ਼ਨ ਕੰਟੈਸਟ ਕਰੋ, ਕਿਆ ਬਲਦਿਆਤੀ ਇਲੈਕਸ਼ਨ ਹੋਣ 'ਤੇ ਤੁਸੀਂ ਚੇਅਰਮੈਨ ਦਾ ਇਲੈਕਸ਼ਨ ਲੜੋਗੇ? ਸਰ ਮੈਡਮ, ਇਲੈਕਸ਼ਨ ਕਨੈਕਟ ਕਰਨ ਦੇ ਪਹਿਲਾਂ ਆਪਣੇ ਦੋਸਤਾਂ ਨਾਲ ਮਸ਼ਵਰਾ ਕਰਾਂਗੇ, ਇਹਨਾਂ ਦੇ ਨਾਲ, ਫਿਰ ਇਲਾਕੇ ਦੇ ਦੋਸਤ ਨੇ, ਫਿਰ ਉਹਨਾਂ ਨਾਲ ਮਸ਼ਵਰਾ ਕਰਾਂਗੇ, ਅਤੇ ਫਿਰ ਵਕਤ ਲਿਹਾਜ਼ ਨਾਲ ਵੇਖਾਂਗੇ ਕਿ ਜੇ ਇਲੈਕਸ਼ਨ ਲੜਨ ਦਾ ਸਾਡਾ ਕੋਈ ਪਲਾਨ ਬਣਿਆ ਹੈ ਇਹਨਾਂ ਦੋਸਤਾਂ ਦੇ ਨਾਲ, ਅਤੇ ਇਨਸ਼ਾਅੱਲਾ ਫਿਰ ਅੱਲਾ ਖੈਰ ਰੱਖੇ ਅਤੇ ਵਕਤ ਨਾਲ ਵੇਖਾਂਗੇ ਤਾਂ ਜੋ। ਬਿਲਕੁਲ ਸਹੀ। ਅੱਛਾ ਸਰ, ਜਿਸ ਤਰ੍ਹਾਂ ਤੁਸੀਂ ਪਾਕਿਸਤਾਨ 'ਚ ਵੀ ਆਪਣੇ ਬਿਜ਼ਨਸ ਨੂੰ ਮਾਸ਼ਾਅੱਲਾ ਸਟਾਰਟ ਕੀਤਾ ਹੋ, ਪੈਟਰੋਲ ਪੰਪ ਬਣਵਾ ਰਹੇ ਹੋ, ਕਿਆ ਆਪਣੇ ਇਲਾਕੇ 'ਚ ਸਮਾਜੀ ਕੰਮਾਂ ਦੇ ਨਾਲ ਨਾਲ ਤੁਹਾਡਾ ਨੌਜਵਾਨਾਂ ਵਾਸਤੇ ਵੀ ਕੋਈ ਪਲਾਨ ਹੈ ਕਿ ਨੌਜਵਾਨਾਂ ਨੂੰ ਕੋਈ ਐਸਾ ਪਲੇਟਫਾਰਮ ਮੁਹੱਈਆ ਕੀਤਾ ਜਾਏ ਜਿਹਦੇ 'ਚ ਗੈਰ ਅਖਲਾਕੀ ਹਰਕਤ ਤੋਂ ਮਹਿਫੂਜ਼ ਰਹਿਣ? 2-4 ਟੈਂਟ ਕੀਤੇ ਨੇ ਇਹਨਾਂ ਦੇ ਪ੍ਰੋਗਰਾਮ ਹੈ ਖੇਡਾਂ ਦੇ ਵਿੱਚ ਜੀ ਜੀ, ਅਤੇ ਮੇਰੇ ਕੋਲ ਜਿੰਨੀ ਸਪੋਰਟ ਹੋ ਸਕਦੀ ਹੈ ਉਹਨਾਂ ਦੀ ਸਪੋਰਟ ਵੀ ਮੈਂ ਕੀਤੀ ਹੈ, ਹੈਲਪ ਜਿੰਨੀ ਹੋ ਸਕੀ ਮੈਂ ਕੀਤੀ ਹੈ, ਮੇਰਾ ਦਿਲ ਕਰਦਾ ਇਹਨਾਂ ਦੇ ਨਾਲ ਹਾਂ, ਚਲੋ ਕਰਨ ਦੇ ਨਾਲ ਬੱਚਿਆਂ ਦੇ ਇਹਨਾਂ ਦਾ ਜਰਾ ਕੁ ਵੱਧਦਾ ਹੈ, ਹੌਸਲਾ ਵੱਧਦਾ ਇਹਨਾਂ ਦਾ, ਇੰਨੇ ਨਾਲ ਬੜੇ ਖੁਸ਼ ਹੋਈ ਜਾਂਦੇ ਨੇ ਕਿ ਅੱਗੋਂ ਇਨਸ਼ਾਅੱਲਾ ਅੱਲਾ ਖੈਰ ਰੱਖੇ ਅਤੇ ਅੱਗੋਂ ਵੀ ਕਰਨ ਦਾ ਇਰਾਦਾ ਇਹਨਾਂ ਦਾ, ਜਦੋਂ ਇਹਨਾਂ ਦੇ ਮੈਚਸ ਹੁੰਦੇ ਨੇ ਫਿਰ ਵੀ ਅਸੀਂ ਕਰਨ ਦੇ ਤਿਆਰ। ਬਿਲਕੁਲ ਸਹੀ। ਜ਼ੁਲਫਕਾਰ, ਜਿਵੇਂ ਚੇਅਰਮੈਨ ਰਹੇ ਨੇ ਪਾਕਿਸਤਾਨ ਤਹਿਰੀਕ ਇਨਸਾਫ ਤੋਂ ਤੁਹਾਡੇ UC ਦੇ, ਉਹਨਾਂ ਨੇ ਆਪਣੇ ਤੁਹਾਡੇ ਇਲਾਕੇ 'ਚ ਆਪਣੇ ਇਸ ਗਾਉਂ 'ਚ ਤੁਹਾਡੇ ਹਲਕੇ 'ਚ ਕੀ ਕੰਮ ਕਰਵਾਏ ਨੇ ਤਰੱਕਿਆਤੀ? ਸਾਡੇ ਮੈਡਮ ਔਰ ਹਲਕੇ ਜੀ ਇਹਨਾਂ 10 ਸਾਲਾਂ ਦੇ ਵਿੱਚ ਇੱਕ ਪਿਆ ਬਣਾਇਆ ਸਿਰਫ, ਔਰ ਅਸੀਂ ਗੈਸ ਵਾਸਤੇ ਵੀ ਤਰਸਦੇ ਰਹੇ ਹਾਂ, ਸਾਡੇ ਪੈਪ ਆਏ ਚੁੱਕ ਕੇ ਲੈ ਗਏ ਨੇ, ਅਤੇ ਸਾਡੇ ਇੱਕ ਸਿਰਫ ਰਾਹ ਕੀਤਾ ਉਹਨੇ ਪਿਛਲੀਆਂ 5 ਸਾਲਾਂ ਦੇ ਵਿੱਚ, ਹੋਰ ਕੋਈ ਕੰਮ ਐਸਾ ਨਹੀਂ ਕੀਤਾ, ਜ਼ੁਲਫਕਾਰ ਨੇ 3 ਵੋਟ ਦਿੱਤੇ ਜੀ, ਲੇਕਿਨ ਕੰਮ ਕੋਈ ਨਹੀਂ ਕੀਤਾ। ਆਪਣੇ ਏਰੀਏ ਦੇ ਸਾਰੇ ਕਰ ਲਏ ਨੇ, ਸਾਡੇ ਇਸ ਤਰ੍ਹਾਂ ਹੀ ਪਿੰਡ ਪਏ ਨੇ, 2-3 ਪਿੰਡ ਇਸ ਤਰ੍ਹਾਂ ਹੀ ਪਏ। ਅਤੇ ਫਿਰ ਤੁਹਾਨੂੰ ਜੋ ਸਭ, ਤੁਹਾਡਾ ਦਿਲ ਨਹੀਂ ਕਰਦਾ ਕਿ ਐਸੇ ਮਾਮਲਾਤ ਨੂੰ ਵੇਖਦੇ ਹਾਂ ਤੁਸੀਂ ਖੁਦ ਹੀ ਇਲੈਕਸ਼ਨ ਲੜੋ ਅਤੇ ਆਪਣੇ ਇਲਾਕੇ ਔਰ ਆਪਣੇ ਪੂਰੇ ਏਰੀਏ 'ਤੇ ਕੰਮ ਕਰੋ? ਮੈਡਮ, ਮੈਂ ਇਸੇ ਤਰ੍ਹਾਂ ਦੇ ਅਸੀਂ ਠੀਕ ਹਾਲਾਤ ਨਹੀਂ ਸਨ, ਲੇਕਿਨ ਅੱਲਾਹ ਪਾਕ ਨੇ ਬੜੀ ਮਿਹਰਬਾਨੀ ਹੁਣ ਕੀਤੀ ਹੈ, ਹੁਣ ਤੁਹਾਨੂੰ ਮੈਂ ਦੱਸਿਆ ਅੱਗੇ ਵੀ ਕਿ ਦੋਸਤਾਂ ਦੇ ਨਾਲ ਹੁਣ ਪਿੰਡ ਦੇ ਨਾਲ ਵੀ ਪਹਿਲਾਂ ਮਸ਼ਵਰਾ ਕਰਨਾ ਆ, ਫਿਰ ਚਲੋ ਦੋਸਤ ਕਿੰਨਿਆਂ ਨੇ ਮੈਨੂੰ ਇਹ ਗੱਲ ਆਖੀ ਇਲੈਕਸ਼ਨ ਲੜੋ, ਲੇਕਿਨ ਮੈਂ ਆਖਿਆ ਕਿ ਚਲੋ ਸੋਚਦੇ ਹਾਂ, ਅੱਗੋਂ ਹਕੂਮਤ ਦੇ ਹਾਲਾਤ ਇਸੇ ਤਰ੍ਹਾਂ ਦੇ ਬਣ ਜਾਂਦੇ, ਕੋਈ ਪਲਾਨ ਹੀ ਨਹੀਂ ਬਣਦਾ ਜੇ ਕਿ ਇਲੈਕਸ਼ਨ ਹੋਣਾ ਵੀ ਕਿ ਨਹੀਂ, ਉਹ ਫਿਰ ਗੱਲ ਉੱਥੇ ਦੀ ਉੱਥੇ ਰਹੀ ਜਾਂਦੀ ਹੈ। ਬਿਲਕੁਲ ਸਹੀ। ਯਾਨੀ ਕਿ ਜ਼ਹਿਨੀ ਤੌਰ 'ਤੇ ਅਗਰ ਤੁਸੀਂ ਤਿਆਰ ਵੀ ਹੋ ਜਾਓ ਤਾਂ ਹਕੂਮਤ ਦੀ ਵਜ੍ਹਾ ਡਿਲੇ ਹੋਵੇ, ਹਕੂਮਤ ਦੀ ਵਜ੍ਹਾ ਦੇ ਤਾਂ। ਬਿਲਕੁਲ ਸਹੀ। ਆਖਰ 'ਤੇ ਤੁਸੀਂ ਆਪਣੇ ਇਲਾਕੇ ਦੇ ਲੋਕਾਂ ਨੂੰ, ਆਪਣੇ ਬਾਈਆਂ ਨੂੰ ਜਿਹੜੇ ਬਾਹਰ ਨੇ ਓਵਰਸੀਜ਼, ਜਿਵੇਂ ਬਲਕਿ ਮੈਂ ਇੱਕ ਸਵਾਲ ਐਡ ਕਰ ਲੈਂਦੀ ਹਾਂ ਕਿ ਜੋ ਸਭ, ਓਵਰਸੀਜ਼ ਜਿਹੜੇ ਨੇ ਉਹਨਾਂ ਦਾ ਵੋਟ ਕਾਸਟ ਕਰਨ ਤੋਂ ਰੋਕ ਦਿੱਤਾ ਗਿਆ, ਵਿਸ਼ਵਾਸ ਸ਼ਰੀਫ ਸਾਹਿਬ ਨੇ ਕਿਹਾ ਕਿ ਓਵਰਸੀਜ਼ ਆਪਣਾ ਵੋਟ ਨਹੀਂ ਕਾਸਟ ਕਰ ਸਕਦੇ, ਇਹਦੇ ਬਾਰੇ 'ਚ ਤੁਸੀਂ ਕੀ ਰਾਏ ਦਿਓ? ਮੈਡਮ, ਅਸੀਂ ਤਾਂ ਬਿਆਨ ਦੇ ਆਉਂਦੇ, ਪਹਿਲੇ ਨੰਬਰ 'ਤੇ ਸਾਡਾ ਵੋਟ ਹੋਣਾ ਚਾਹੀਦਾ, ਜੇ ਸਾਡਾ ਵੋਟ ਨਹੀਂ ਪਾਉਣਾ ਚਾਹੁੰਦੇ ਸਾਡੇ, ਅਸੀਂ ਇੰਨੇ ਪੈਸੇ ਘੱਲਦੇ ਹਾਂ ਉੱਥੋਂ ਅਤੇ ਸਾਡਾ ਫਿਰ ਵੀ ਨਹੀਂ ਵੋਟ ਪੈਂਦੇ, ਨਹੀਂ ਤਾਂ ਅਸੀਂ ਤਾਂ ਫਿਰ ਇਹੀ ਕਰਾਂਗੇ ਕਿ ਜੇ ਸਾਡਾ ਵੋਟ ਨਹੀਂ ਪੈਂਦੇ ਤਾਂ ਅਸੀਂ ਆਪਣੀਆਂ ਫੈਮਲੀਆਂ ਨੂੰ ਵੀ ਅਸੀਂ ਵੋਟ ਨਹੀਂ ਪੈਣ ਦੇ ਆਉਂਦੇ ਇਹਨਾਂ 'ਚ ਕਿਸੇ ਨੂੰ, ਯਾਨੀ ਕਿ ਮੁਸਲਿਮ ਲੀਗ ਨੂਨ ਦੀ ਜਿਹੜੇ ਉਮੀਦ ਹੈ ਕਿ ਵੀ ਸਾਨੂੰ ਬੜੇ ਵੋਟ? ਨਹੀਂ ਨਹੀਂ, ਅਸੀਂ ਨਹੀਂ ਦਿਆਂਗੇ, ਇਸ ਮਤਲਬ ਜੇ ਸਾਡੇ ਨਹੀਂ ਇਹਨੇ ਵੋਟ ਪੈਣ ਦੇਣੇ ਤਾਂ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਵੋਟ? ਅਸੀਂ ਆਪਣੀਆਂ ਫੈਮਲੀਆਂ ਦੇ ਵੋਟ ਰੋਕ ਛੱਡਣੇ। ਬਿਲਕੁਲ ਸਹੀ। ਉਹਦੇ ਨਾਲ ਫਿਰ ਕਾਫੀ ਫਰਕ ਪੈ ਜਾਵੇ, ਬੇਬਾ ਫਰਕ ਇਹਨਾਂ ਨੂੰ ਪੈਦਾ, ਕਿਉਂ ਸਾਨੂੰ ਰੋਕ
ਤੇ ਸਾਡਾ ਤਾਂ ਫਿਰ ਅਸੀਂ ਤੇ ਆਪਣੀ ਫੈਮਿਲੀਆਂ ਨੂੰ ਆਖਾਂ। ਬਿਲਕੁਲ ਸਹੀ। ਆਖਰ ਤੇ ਤੁਸੀਂ ਆਪਣੇ ਪਿੰਡ ਦੇ ਲੋਕਾਂ ਨੂੰ ਔਰ ਜਿੰਨੇ ਵੀ ਓਵਰਸੀਜ਼ ਨੇ ਉਹਨਾਂ ਨੂੰ ਔਰ ਸਭ ਨੂੰ ਕੀ ਪੈਗਾਮ ਦਿਓਗੇ? ਕਿਆ ਉਹ ਪਾਕਿਸਤਾਨ ਤਹਿਰੀਕੇ ਇਨਸਾਫ ਨੂੰ ਸਪੋਰਟ ਕਰਨ ਜਾਂ ਹੁਣ PDM ਨੂੰ ਸਪੋਰਟ ਕਰਨ? ਆਪਣੇ ਪਿੰਡ ਦੀ ਬਿਹਤਰੀ ਵਾਸਤੇ ਜੋ ਸਾਡੇ ਕੋਲ ਜਿਹੜਾ ਅੱਛਾ ਸਾਨੂੰ ਕੈਂਡੀਡੇਟ ਲੱਭਿਆ ਤਾਂ ਅਸੀਂ ਉਹਨੂੰ ਵੋਟ ਦਿਆਂਗੇ, ਅਤੇ ਅਸੀਂ ਸਾਡੇ ਪਿੰਡ ਵਾਸਤੇ ਵੀ ਇਹ ਪੈਗਾਮ ਹੈ ਸਾਡੇ, ਅਸੀਂ ਇਕੱਠੇ ਵੋਟ ਹੋ ਕੇ ਦਿਆਂਗੇ ਕਿ ਸਾਡਾ ਜੋ ਪਿੰਡ ਵਾਸਤੇ ਜਿਹੜਾ ਸਹੀ ਰਹੇ ਅਸੀਂ ਉਹਨੂੰ ਵੋਟ ਦਿਆਂਗੇ। ਇਨਸ਼ਾਅੱਲਾ ਆਪਾਂ ਖੈਰ ਰੱਖੇ ਅਤੇ ਅਸੀਂ ਵੀ ਜੋ ਪਹਿਲੇ ਵੀ ਕੀਤਾ ਅਸੀਂ ਇੰਨੀਆਂ ਮਿਹਨਤਾਂ ਕਰਨ ਦੇ ਬਾਵਜੂਦ ਵੀ ਅੱਲਾਹ ਪਾਕ ਨੇ ਸਾਨੂੰ ਇੰਨੀ ਇੱਜ਼ਤ ਦਿੱਤੀ ਇਸ ਮੁਕਾਮ 'ਤੇ ਲਿਆਂਦਾ ਵੇ, ਅਤੇ ਸ਼ੁਕਰ ਅਲਹਮਦੁਲਿਲਾ। ਦੂਜੇ ਨੰਬਰ 'ਤੇ ਅਸੀਂ ਇਹਨਾਂ ਲੋਕਾਂ ਨੂੰ ਵੀ ਆਖਿਆ ਕਿ ਅਮਨ ਸਰੂਕ ਦੇ ਨਾਲ ਰਹਿ ਕੇ ਆਪਣੀ ਜ਼ਿੰਦਗੀ ਬਸਰ ਕਰਨੀ ਹੈ, ਲੇਕਿਨ ਅਸੀਂ ਸਾਡੇ ਵਾਸਤੇ ਉਹ ਹੀ ਬਿਹਤਰ ਹੈ, ਭਾਵੇਂ ਤਹੀਏ ਇਨਸਾਫ ਹੈ ਅਤੇ ਭਾਵੇਂ ਨੂਨ ਲੀਗ ਹੈ, ਕਿ ਸਾਡੇ ਮੁਲਕ ਵਾਸਤੇ ਜਿਹੜਾ ਬਿਹਤਰੀ ਕਰੇਦਾ। ਦੂਜੇ ਨੰਬਰ 'ਤੇ ਅਸੀਂ ਉਹਨੂੰ ਬਹੁਤਾ ਸਪੋਰਟ ਕਰਨਾ ਜਿਹੜੀ ਸਾਡੇ ਪਿੰਡ ਵਾਸਤੇ ਬਹੁਤ ਸਪੋਰਟ ਕਰੇਦਾ। ਸਾਡੇ ਪਿੰਡ 'ਚ ਗੈਸ ਕੋਲ ਨਹੀਂ, ਅਸੀਂ ਬੜੇ ਪਰੇਸ਼ਾਨ ਹਾਂ, ਸਾਡੀ ਅੱਗੇ ਪੈਪ ਆਏ ਚੁੱਕ ਕੇ ਲੱਗ ਗਏ, ਅਤੇ ਅਸੀਂ ਉਹਨੂੰ ਸਪੋਰਟ ਕਰਨ ਦਾ ਜਿਹੜੀ ਸਾਡੇ ਮੁਲਕ ਵਾਸਤੇ ਵੀ ਅੱਛਾ ਫੈਸਲਾ ਹੈ, ਅਤੇ ਜਿਹਦੇ ਸਾਡੇ ਪਿੰਡ ਵਾਸਤੇ ਜਿਹੜੇ ਅਸੀਂ ਸਪੋਰਟ ਕਰੇਗਾ। ਬਿਲਕੁਲ ਸਹੀ, ਬਹੁਤ ਅੱਛਾ, ਅਸੀਂ ਹੋਰ ਵੀ ਬਹੁਤ ਸਪੋਰਟ ਕਰਾਂਗੇ। ਜੋ ਸਭ ਤੁਹਾਡੇ ਪਿੰਡ 'ਚ ਐਸੇ ਕਿਹੜੇ ਕਿਹੜੇ ਮਸਲੇ ਨੇ ਜਿਨ੍ਹਾਂ ਦਾ ਤੁਹਾਨੂੰ ਲੱਗਦਾ ਕਿ ਕੋਈ ਹੱਲ ਹੋਣਾ ਚਾਹੀਦਾ? ਸਾਨੂੰ ਮੈਡਮ ਬਹੁਤਾ ਗੈਸ ਦਾ ਪ੍ਰੋਬਲਮ ਹੈ, ਸਾਡੇ ਰਾਹ ਵੀ ਜਾ ਕੇ ਵੇਖੋ ਜਿੱਥੋਂ ਤੁਸੀਂ ਆਏ ਹੋ ਅੱਗੇ ਪਏ ਨੇ, ਉਹ ਵੀ ਹੁਣ ਮੈਂ ਮਿੱਟੀ ਲਈ ਉਹ ਪੁੱਟ ਲੈ ਕੇ ਅਤੇ ਹੁਣ ਮੈਂ ਉੱਥੇ ਪਾ ਕੇ ਅਤੇ ਮੇਰੀ ਸਲਾਹ ਹੈ ਕਿ ਸਾਡੀ ਸ਼ਾਦੀ ਤੋਂ ਪਹਿਲਾਂ ਮੇਰੀ ਸਲਾਹ ਹੈ ਕੋਈ 10-20 ਹਜ਼ਾਰ ਹੇਠ ਲਿਆ ਦੇ, ਅਤੇ ਉਹਨੂੰ ਮੈਂ ਰਾਵਣਾ ਅਸੀਂ ਖੁਦ ਆਪ ਹੀ ਕਰਨੇ ਹਾਂ ਪਿਆ, ਥੋੜ੍ਹੇ ਥੋੜ੍ਹੇ ਕੰਮ ਜਿਹੜੇ ਨੇ ਅਸੀਂ ਆਪ ਹੀ ਕਰਨੇ ਪਏ। ਸਾਨੂੰ ਇਹਨਾਂ 3-4 ਸਾਲਾਂ ਦੇ ਵਿੱਚ ਪਿੱਛੇ ਵੀ ਸਾਨੂੰ ਇਹਨਾਂ ਕੁਛ ਨਹੀਂ ਕਰਨ ਦਿੱਤਾ, ਅਤੇ ਸਾਨੂੰ ਬਹੁਤ ਹੀ ਪ੍ਰੋਬਲਮ ਗੈਸ ਦੀ ਹੈ ਅਤੇ ਸਾਡੇ ਰਾਹ ਵੀ ਬੜੇ ਪਰੇਸ਼ਾਨ ਹੈ। ਜੀ ਤਾਂ ਨਾਜ਼ਰੀਨ, ਇਹ ਸਨ ਮੁਹੰਮਦ ਅਸ਼ਰਫ ਬਾਜਵਾ ਸਾਹਿਬ ਦੀ ਗੁਫ਼ਤਗੂ ਜਿਹੜੀ ਤੁਸੀਂ ਸੁਣੀ, ਔਰ ਇਲਾਕੇ ਦੇ ਮਸਾਇਲ ਦੇ ਹਵਾਲੇ ਨਾਲ ਨਾ ਪਹਿਲੇ ਗੌਰਮੈਂਟ ਨੇ ਕੋਈ ਇਹਨਾਂ ਨਾਲ ਕੋਆਪਰੇਟ ਕੀਤਾ, ਨਾ ਪਾਕਿਸਤਾਨ ਤਹਿਰੀਕੇ ਇਨਸਾਫ ਦੇ ਦੌਰਾਨ ਕੋਈ ਕੰਮ ਹੋਇਆ ਵੇ ਇਹਨਾਂ ਦੇ ਗਾਉਂ 'ਚ, ਔਰ ਕਾਫੀ ਇਲਾਕਾ ਹਸਤਾ ਹਾਲੀ ਔਰ ਬਿਲਕੁਲ ਐਸਾ ਮੰਜ਼ਰ ਪੇਸ਼ ਕਰ ਰਿਹਾ ਕਿ ਜਿਵੇਂ ਬਹੁਤ ਪੁਰਾਣਾ ਕੋਈ ਬਹੁਤ ਪੁਰਾਣਾ ਟਨਿਓਰ ਜਿਵੇਂ ਬਹੁਤ ਕਿਸੇ ਵੀ ਪਾਰਟੀ ਦਾ ਗੁਜ਼ਰਿਆ ਹੋਵੇ ਉਸ ਤਰ੍ਹਾਂ ਦੇ, ਅੱਜ ਕੱਲ੍ਹ ਦੇ ਮਾਡਰਨ ਦੌਰ 'ਚ ਇਸ ਤਰ੍ਹਾਂ ਰਿਪ੍ਰਜੈਂਟ ਕਰ ਰਿਹਾ। ਆਪਣੀ ਮਦਦ ਆਪ ਦੇ ਤਹਿਤ ਉਹ ਆਪਣੇ ਇਲਾਕੇ 'ਚ ਕੰਮ ਕਰਵਾ ਰਹੇ ਨੇ, ਉਹਨਾਂ ਦਾ ਖੁਦ ਦਾ ਪਲਾਨ ਹੈ ਰੋਡ ਨੂੰ ਵੀ ਕੰਸਟਰਕਟ ਕਰਵਾਉਣ ਦਾ, ਜਨਾਜ਼ੇਗਾਹ ਨੂੰ ਵੀ ਤਮੀਰ ਕਰਵਾਉਣ ਦਾ, ਕਬਰਸਤਾਨ ਦੀ ਚਾਰਦੀਵਾਰੀ ਵੀ ਕਰਵਾਉਣ ਦਾ, ਜਨਾਜ਼ੇਗਾਹ ਵਾਸਤੇ ਜ਼ਮੀਨ ਵੀ ਲੈ ਰਹੇ ਨੇ। ਅੱਲਾਹ ਪਾਕ ਇਹਨਾਂ ਦੇ ਇਸ ਅਮਲ ਨੂੰ ਕਬੂਲ ਫਰਮਾਏ। ਇਨਸ਼ਾਅੱਲਾ ਤੁਹਾਡੀ ਔਰ ਮੇਰੀ ਮੁਲਾਕਾਤ ਹੋਏਗੀ ਫਿਰ ਕਿਸੇ ਨਵੇਂ ਪ੍ਰੋਗਰਾਮ ਵਿੱਚ, ਉਸ ਵਕਤ ਲਈ ਇਜਾਜ਼ਤ ਦਿਓ। ਅੱਲਾਹ ਹਾਫਿਜ਼।